ี่ช้อนਬੂੜੇ ਬੂੜੇ ਦਰਸ਼ਨ ਨਿੱਕੇ ਨਿੱਕੇ ਗਰਸਨ ਨਾ ਟੈਲੀਫੋਨ ਸੀ ਕਿਤਨਾ ਸਕੂਨ ਸੀ ਬਿਜਲੀ ਨਾ ਗੈਸ ਸੀ ਨਾ ਹੀ ਕੋਲ ਕੈਸ਼ ਸੀ ਘਰ ਘਰ ਦਾਣੇ ਸਨ ਕੰਬਲੇ ਵੀ ਸਿਆਣੇ ਸਨ ਚੋਰੀ ਨਾ ਚਕਾਰੀ ਸੀ ਖੁੱਲ੍ਹੀ ਆਮ ਯਾਰੀ ਸੀ ਮੀਆਂ ਨਾ ਸਰਦਾਰੀ ਸੀ ਨਾ ਹੀ ਕੋਈ ਬਿਮਾਰੀ ਸੀ ਖੁੱਲ੍ਹੀ ਕਪਾਸ ਸੀ ਪੂਰਾ ਲਿਬਾਸ ਸੀ ਲੋਕ ਦਿਲ ਵਾਲੇ ਸਨ ਨੂਰ ਦੇ ਉਜਾਲੇ ਸਨ ਸੁਬਹਾ ਉੱਠ ਜਾਂਦੇ ਸਨ ਕੰਮ ਮੁੱਕ ਜਾਂਦੇ ਸਨ ਸੋਹਰੇ ਸੰਗੀਤ ਸਨ ਪਿਆਰ ਵਾਲੇ ਗੀਤ ਸਨ ਟੱਪੇ ਤੇ ਮਾਹੀਏ ਸਨ ਡੋਲ ਸਪਾਹੀਏ ਸਨ ਖੂਹਾਂ ਦਾ ਪਾਣੀ ਸੀ ਪਿਆਰ ਦੀ ਕਹਾਣੀ ਸੀ ਅਦਬ ਇਹਤਰਾਮ ਸੀ ਮਿੱਠੜੀ ਜ਼ੁਬਾਨ ਸੀ ਬੋਰ ਦੀਆਂ ਛਾਵਾਂ ਸਨ ਆਪਣੀਆਂ ਮਾਂ ਸਨ ਖਰੇ ਸੁੱਚੇ ਪਿਆਰ ਸਨ ਯਾਰ ਵੀ ਦਿਲਦਾਰ ਸਨ ਪਿੰਡ ਦੀਆਂ ਰਾਤਾਂ ਸਨ ਜੰਝਾਂ ਤੇ ਬਰਾਤਾਂ ਸਨ ਪਿੰਡ ਪਿੰਡ ਤਮਾਸ਼ੇ ਸਨ ਬੁੱਲੀਆਂ ਤੇ ਹਾਸੇ ਸਨ ਖਤਰਾਂ ਨਾ ਖੌਫ ਸੀ ਨਾ ਕਲਾਸ਼ਨ ਖੌਫ ਸੀ ਚੰਨ ਨਾਲ ਤਾਰੇ ਸਨ ਰਾਵੀ ਦੇ ਕਿਨਾਰੇ ਸਨ ਵਗਦਾ ਚਨਾਬ ਸੀ ਹਰ ਕਿੱਲਾ ਸਰਾਬ ਸੀ ਹਰ ਪਾਸੇ ਹਰਿਆਲੀ ਸੀ ਕਿਸਾਨ ਦੀ ਖੁਸ਼ਹਾਲੀ ਸੀ ਘਰ ਦਾ ਘਿਓ ਸੀ ਕੋਲੈਸਟ੍ਰੋਲ ਵੀ ਲੋ ਸੀ ਬੰਦੇ ਸਿਹਤਮੰਦ ਸਨ ਨਾ ਕਿ ਦੌਲਤਮੰਦ ਸਨ ਹਰ ਕੋਈ ਨੇਕ ਨਾਮ ਸੀ ਸ਼ਰਮੋ ਹਯਾ ਆਮ ਸੀ ਥਾਂ ਥਾਂ ਮੇਲੇ ਸਨ ਆਉਣ ਜਾਣ ਲਈ ਠੇਲੇ ਸਨ ਥਾਂ ਥਾਂ ਮੇਲੇ ਸਨ ਆਉਣ ਜਾਣ ਲਈ ਠੇਲੇ ਸਨ ਸਾਦਗੀ ਦਾ ਦੌਰ ਸੀ ਨਿੱਕਾ ਜਿਹਾ ਲਾਹੌਰ ਸੀ ਸਾਦਗੀ ਦਾ ਦੌਰ ਸੀ ਨਿੱਕਾ ਜਿਹਾ ਲਾਹੌਰ ਸੀ ਪਾਣੀ ਵਾਲੇ ਘੜੇ ਸਨ ਰੇਤ ਵਾਲੇ ਠਰੇ ਸਨ ਘੜਿਆਂ ਤੇ ਤਾਸ ਸੀ ਮਿੱਟ ਜਾਂਦੀ ਪਿਆਸ ਸੀ ਛੱਤ ਉੱਤੇ ਸੌਂਦੇ ਸਨ ਦੁੱਖ ਸੁੱਖ ਹੁੰਦੇ ਸਨ ਜੰਗਲ ਦੇ ਵੇਲੇ ਸਨ ਕਿੱਡੇ ਚੰਗੇ ਵੇਲੇ ਸਨ ਤਰਾਂ ਤੇ ਖੀਰੇ ਸਨ ਲੋਕੀ ਵੀ ਹੀਰੇ ਸਨ ਤਰਾਂ ਤੇ ਖੀਰੇ ਸਨ ਲੋਕੀ ਵੀ ਹੀਰੇ ਸਨ ਕਣਕ ਤੇ ਕਮਾਦ ਸੀ ਖਾਣ ਦਾ ਸਵਾਦ ਸੀ ਹੀਰ ਸੀ ਨਾ ਰਾਂਝਾ ਸੀ ਚਰਸ ਸੀ ਨਾ ਗਾਂਝਾ ਸੀ ਬੱਬ ਨਾ ਧਮਾਕੇ ਸਨ ਨਾ ਪੁਲਿਸ ਦੇ ਨਾਕੇ ਸਨ ਸਸਤੇ ਜਏ ਸ਼ੌਕ ਸਨ ਬੇਰੀਆਂ ਅਮਲੋਕ ਸਨ ਗਰੀਬਾਂ ਲਈ ਫਰੂਟ ਸਨ ਜਾਮਨ ਤੇ ਸ਼ਤੂਤ ਸਨ ਗਰੀਬਾਂ ਲਈ ਫਰੂਟ ਸਨ ਜਾਮਨ ਤੇ ਸ਼ਤੂਤ ਸਨ ਹਰ ਦਿਲ ਸ਼ਾਦ ਸੀ ਮੰਜ਼ਲ ਮੁਰਾਦ ਸੀ ਪਾਕਿਸਤਾਨ ਜ਼ਿੰਦਾਬਾਦ ਸੀ ਪਾਕਿਸਤਾਨ ਜ਼ਿੰਦਾਬਾਦ ਸੀ